दाखल आन होया देने पैणगे वीस दे तीस कोई ना ऐसी जगते कैम मिसाल कीती जी दी दुनिया ते करदा रीस कोई ना जाती मारी मैं जदों क्लास अंदर पढ़न वालियां दे तड़ां ते सीस कोई ना सतगुरु दे चरणा विच लवाइए हाजरियां आखो गज के वाहेगुरु जी का खालसा वाहेगुरु जी की फतेह। अबदाली दे हमलियां दा जिक्र करे बिना सिखां दा इतिहास पूरा नहीं हुंदा। कोई भी जरवाणियां दे टाकरे उत्ते ना खलोया ओ बेचारियां मापियां दे सामने ताहां मार के हाल पकार इउं करदियां उन्हां दे दर्दां परे वार्तालाप नूं गुरबख्श सिंह अलबेले दा ढाडी जथा इंज बयान करदा है।
ਸ਼ਾਮਲ ਹੋਣ ਦਾਜ ਪੈਣ ਗਏ ਚਿੱਟੀ ਪਗੜੀ ਤੇ ਧੀਆ ਗਵਾਂ ਦਾ ਅੱਜ ਦਰਦ ਬਣਾ ਲੋ ਮਾਂ ਪਿਓ ਵੇ ਲੈ ਚੱਲਿਆ ਜਰਵਾਣਾ ਕੋਈ ਛਡਾ ਲੋ ਮਾਂ ਪਿਓ ਵੇ ਲੈ ਚੱਲਿਆ ਜਰਵਾਣਾ ਕੋਈ ਛਡਾ ਲੋ ਮਾਂ ਪਿਓ ਵੇ ਜਸ਼ਨ ਮਨਾਉਣ ਲੱਗਿਆ ਤੇ ਉਹ ਲੜਕੀਆਂ ਰੋ ਰੋ ਦੁਹਾਈਆਂ ਪਾ ਰਹੀ ਹੈ। ਕੋਲ ਦੀ ਇੱਕ ਬਜ਼ੁਰਗ ਲੰਘ ਰਹੀ ਹੈ ਜਿਸ ਦਾ ਨਾਮ ਇਤਿਹਾਸ ਵਾਲੇ ਨੇ ਜਸਪਤ ਰਾਏ ਕਿਹਾ। ਇਹ ਬਜ਼ੁਰਗ ਬਾਬਾ ਪਿੰਡਾਂ ਦੇ ਵਿੱਚੋਂ ਡਾਲੀ ਇਕੱਠੀ ਕਰਕੇ ਉਸ ਮੌਕੇ ਦੇ ਬਾਗੀ ਸਿੰਘਾਂ ਨੂੰ ਜੰਗਲਾਂ ਵਿੱਚ ਪ੍ਰਸ਼ਾਦਾ ਛਕਾਇਆ ਕਰਦਾ ਸੀ। ਜਿੱਧਰੋਂ ਰੋਣ ਦੀ ਆਵਾਜ਼ ਆ ਰਹੀ ਸੀ ਬਾਬਾ ਉਸ ਪਾਸੇ ਨੂੰ ਹੋ ਤੁਰਿਆ, ਅਬਦਾਲੀ ਦੇ ਕੋਲੇ ਪਹੁੰਚੇ। ਅਬਦਾਲੀ ਨੂੰ ਜਗ ਕਿਹਾ, ਬਾਦਸ਼ਾਹ ਇਹ ਲੜਕੀਆਂ ਨੂੰ ਰੋਣੋਂ ਚੁੱਪ ਕਰਾਇਆ ਜਾਵੇ
ना के नेड़े जंगलों के सिंह रेंदी है। किसी सिंह के कन के आवाज पैगी ते तेनू काबल पहुँचना मुश्किल हो जाएगा। अबदाली ने कहा बाबा ये लड़कियां मैथों रोणों बंद नहीं हुई। तो बाबे ने कहा मैं चुप करा सकदा ला के बहाना। बाबा लड़कियां दे कोले पहुंचे देख के लड़कियां दियां तहां निकल गईयां। अपने डाली वाले बाबे नूं पछाण लिया ते बाबे नूं खालसे पंथ दे ताने इउं मारन लगियां बई। तेरा किथे आ पंथ खालसा बाबा तेरा किथे आ पंथ खालसा बाबा तेरा बाबा तेरा किथे आ पंथ खालसा बाबा तेरा किथे आ पंथ खालसा बाबा तेरा। जिस दिन कोई फरियाद जो सुने बाबा असा तेनू याद कीता सी हुणे। जिस दिन कोई फरियाद जो सुने बाबा असा तेनू याद कीता सी हुणे। चेते साढ़े आ गया अंत खालसा चेते साढ़े साढ़े आ गया अंत खालसा बाबा तेरा किथे आ पंथ खालसा बाबा तेरा। जिहदी पाई ताक नूं है जग मन्नदा सिर्फ तंद पोल जिस दे तू मन्नदा। जिहदी पाई ताक नूं है जग मन्नदा ਪਤਾਂ ਦੇ ਪੋਲ ਜਿਸ ਦੇ ਤੂੰ ਬੰਨਦਾ। ਕਿਹੜੇ ਪਾਸੇ ਹੋ ਗਿਆ ਅਡੰਤ ਖਾਲਸਾ ਅੱਜ ਕਿਹੜੇ ਪਾਸੇ ਫੋਕੀਆਂ ਫੜਾ। ਕਹਿੰਦਾ ਸੀ ਤੂੰ ਪੰਥ ਦੀਆਂ ਡੂੰਘੀਆਂ ਜੜਾ ਕਿਸੇ ਬਾਬਾ ਤੇਰੀਆਂ ਉਹ ਫੋਕੀਆਂ ਫੜਾ। ਸੂਰਵੀਰ ਜੋਧਾ ਬਲਵੰਤ ਖਾਲਸਾ ਸੂਰਵੀਰ ਜੋਧਾ ਸੂਰਵੀਰ ਜੋਧਾ ਬਲਵੰਤ ਖਾਲਸਾ ਬਾਬਾ ਤੇਰਾ ਕਿੱਥੇ ਆ ਪੰਥ ਖਾਲਸਾ ਬਾਬਾ ਤੇਰਾ। ਅੱਜ ਕਿਉਂ ਨੀ ਇਹਨਾਂ ਦੇ ਬਣਾਉਂਦਾ ਡੱਕਰੇ ਇਹ ਜੋ ਆਏ ਚੜ ਕੇ ਦੁਰਾਨੀ ਬੱਕਰੇ ਅੱਜ ਕਿਉਂ ਨੀ ਇਹਨਾਂ ਦੇ ਬਣਾਉਂਦਾ ਡੱਕਰੇ। ਅੱਜ ਲਾਵੇ ਆਪਣਾ ਤੰਤ ਖਾਲਸਾ ਅੱਜ ਲਾਵੇ ਆਪਣਾ ਤੰਤ ਖਾਲਸਾ ਬਾਬਾ ਤੇਰਾ ਕਿੱਥੇ ਆ ਪੰਥ ਖਾਲਸਾ ਬਾਬਾ ਤੇਰਾ। ਇਸ ਵੇਲੇ ਲੋੜ ਹੈ ਤੂਫਾਨ ਵੀ ਲਿਆ ਅਣਖ ਸਵਾਲ ਰਾਜ ਅਣਖੀ ਲਿਆ ਇਸ ਵੇਲੇ ਲੋੜ ਹੈ ਤੂਫਾਨ ਵੀ ਲਿਆ। ਆਉ ਲੰਘੇ ਸਮੇਂ ਅਪਰੰਤ ਖਾਲਸਾ ਹੁਣ ਆਉ ਲੰਘੇ ਸਮੇਂ ਅਪਰੰਤ ਖਾਲਸਾ ਬਾਬਾ ਤੇਰਾ ਕਿੱਥੇ ਆ ਪੰਥ ਖਾਲਸਾ ਬਾਬਾ ਤੇਰਾ ਬਾਬਾ ਤੇਰਾ ਕਿੱਥੇ ਆ ਪੰਥ ਖਾਲਸਾ ਬਾਬਾ ਤੇਰਾ ਕਿੱਥੇ ਆ ਪੰਥ ਖਾਲਸਾ।
तो बाद बाबा वो लड़कियां नू चुप करा के डाली लाई के जंगलों वाल नू हो तुरिया। अगे सरदार जस्सा सिंह रामगढ़िए दी कमान दे हेठा चार जत्थे विश्राम कर रहे। बाबा जी ने आवाज मारी है, भाई गुरु का लंगर छक लो। सिंघां ने पंगता बनाई है ते बाबा जी गुरु का लंगर बरताउन लगे ते नाले बाबे दियां अखां दे विचों पानी दे परनाले चल रहे। सरदार जस्सा सिंह रामगढ़िए दी निगाह बाबे दियां अखां ते पै गई है। एप चढ़दियां कलां विच रहण वाला बाबा रो क्यों रही है? सरदार ने जाके बाबे दी बांह फड़ ली ते बाबा जी नूं रोण दा कारण पुछ रही है। जोग सरदार जस्सा सिंह रामगढ़िया बाबा जी नूं कह रहे, जगवीर सिंह जोगी जलालाबादी, कमलजीत सिंह कोमल, रजिंदर सिंह राजन इउं बयान कर रहे भाई। ਅਣਖ ਬੰਗਾਰੀ ਰਾਜਨ ਅਣਖੀ ਲਿਆ, ਕੋਮਲ ਦੁੱਖ ਦੱਸ ਦੇ ਤੂਫਾਨ ਵੀ ਲਿਆ। ਅਣਖ
जस्सा सिंह दे वारी वारी कहण दे उत्ते बाबा जी ने कहा सरदार जी मैं मेरे नाल बीती सारी दस सकदे ते पर सिंघां नूं प्रशादा छक लैण दे बाद विच दसूंगा। सरदार जस्सा सिंह रामगढ़िए दी अखां दे विच खून आ गया। सरदार ने कहा बाबा जी तू सिंघां दा सेवादार बाबा किसे दुख दे विच होवे तैनू कोई दुख होवे ते धन गुरु श्री गुरु कलगियां वाले दा खालसा प्रशादे छक लवे। उधरों सिंह प्रशादा छकण दी बिल्कुल तैयारी दे विच सरदार जस्सा सिंह रामगढ़िए ने ललकार के सिंघां नूं कहा सिंघो जिन्ना चिर बाबा जी हड वीती नहीं दसदे उन्ना चिर किसे ने मूँह दे विच इक बुरकी भी नहीं पाउणी। सरदार जस्सा सिंह रामगढ़िया सारे जत्थे नूं ललकार के इउं कह रहा बई शादा पानी बेशक
ਖਾਲਸਾ ਸਿੰਘ ਰਾਮਗੜੀਏ ਦੀ ਜਵਾਨ ਦੇ ਵਿੱਚੋਂ ਇੰਨੀਆਂ ਗੱਲਾਂ ਬਾਬੇ ਨੇ ਸੁਣੀਆਂ, ਬਾਬੇ ਨੂੰ ਨਿਸ਼ਚਾ ਹੋ ਗਿਆ ਕਿ ਜੋ ਗੱਲ ਸਰਦਾਰ ਨੇ ਕਹਿ ਦਿੱਤੀ ਹੈ ਪੰਥ ਇਸ ਤੋਂ ਜ਼ਰਾ ਵੀ ਪਾਸੇ ਨਹੀਂ ਜਾ ਸਕਦਾ ਅਤੇ ਪੰਥ ਨੇ ਪ੍ਰਸ਼ਾਦਾ ਬਿਲਕੁਲ ਨਹੀਂ ਛਕਣਾ ਜੇ ਮੈਂ ਨਾ ਗੱਲ ਦੱਸੀ। ਬਾਬਾ ਜੀ ਨੇ ਕਿਹਾ, ਸਰਦਾਰ ਜੀ ਗੱਲ ਮੈਂ ਦੱਸ ਦਿੰਦਾ ਪਰ ਇੱਕ ਸ਼ਰਤ ਦੇ ਉੱਤੇ ਕਿ ਮੇਰੇ ਗੱਲ ਦੱਸਣ ਤੋਂ ਬਾਅਦ ਅਮਲ ਉਸ ਗੱਲ ਦੇ ਉੱਤੇ ਪ੍ਰਸ਼ਾਦਾ ਛਕੇ ਤੋਂ ਬਾਅਦ ਹੋਵੇ। ਸਰਦਾਰ ਜੀ ਨੇ ਕਿਹਾ, ਬਾਬਾ ਜੀ ਇਹ ਗੱਲ ਬਾਅਦ ਵਿੱਚ ਸੋਚੀ ਜਾਵੇਗੀ, ਪਹਿਲਾਂ ਤੁਸੀਂ ਆਪਣਾ ਦੁੱਖ ਦੱਸੋ। ਬਾਬਾ ਜੀ ਨੇ ਜੋ ਆਪਣੀਆਂ ਅੱਖਾਂ ਦੇ ਨਾਲ ਵੇਖਿਆ, ਅੱਖਾਂ ਦੇ ਵਿੱਚੋਂ ਹੰਝੂ ਕੇਰ ਕੇ ਸਰਦਾਰ ਜੱਸਾ ਸਿੰਘ ਰਾਮਗੜੀਏ ਦੇ ਅੱਗੇ ਸਾਰੀ ਕਹਾਣੀ ਇਉਂ ਸੁਣਾਈ ਬਈ। ਅੱਜ ਮੇਰੇ ਦਿਲ ਉੱਤੇ ਜਿਸ ਗੱਲ ਦਾ ਪਿਆ ਭਾਰ, ਖਾਲਸਾ ਕਰਿਆ ਦੁਰਾਨੀਆਂ ਨੇ ਫਿਰ ਹਮਲਾ, ਨੌਵੀਂ ਵਾਰ ਖਾਲਸਾ ਕਰਿਆ ਦੁਰਾਨੀਆਂ ਨੇ ਫਿਰ ਹਮਲਾ, ਨੌਵੀਂ ਵਾਰ ਖਾਲਸਾ ਲੁੱਟ ਕੇ ਪਛਾਣ ਫੌਜਾਂ ਮੋੜ ਚੱਲੀਆਂ, ਗੋਲੀਆਂ ਤੇ ਅੰਨੀਆਂ ਕੈਦੜਾ ਬਣਾ ਕੇ ਜਾਨ ਮਾਲ, ਖਾਲਸਾ ਦੀਆਂ ਪੈੜਾਂ ਬੰਨੀਆਂ, ਕੈਦੜਾ ਬਣਾ ਕੇ ਜਾਨ ਮਾਲ, ਖਾਲਸਾ ਦੀਆਂ ਪੈੜਾਂ ਬੰਨੀਆਂ, ਸੋਨਾ ਚਾਂਦੀ ਅਤੇ ਧਨ ਮਾਲ ਲੁੱਟ ਕੇ ਬੜਾ ਕੁਝ ਲੈ ਗਿਆ, ਹੋਰ ਤਾਂ ਕੀ ਹੋਰ ਸਾਡੀ ਇੱਜ਼ਤ ਉੱਤੇ ਵੀ ਅੱਜ ਡਾਕਾ ਪੈ ਗਿਆ, ਹੋਰ ਤਾਂ ਕੀ ਹੋਰ ਸਾਡੀ ਇੱਜ਼ਤ ਉੱਤੇ ਵੀ ਅੱਜ ਡਾਕਾ ਪੈ ਗਿਆ, ਖੱਬੀ ਖਾਸੀ ਜਿਹੜੇ ਅਕਵਾਉਂਦੇ ਆਕੜਾਂ ਸਭ ਦੀਆਂ ਪੰਨੀਆਂ, ਕੈਦੜਾ ਬਣਾ ਕੇ ਜਾਲ ਮਾਰ, ਖਾਲਸਾ ਦੀਆਂ ਪੈਣਾ ਬੰਨੀਆਂ, ਕੈਦੜਾ ਬਣਾ ਕੇ ਜਾਲ ਮਾਰ, ਖਾਲਸਾ ਦੀਆਂ ਪੈਣਾ ਬੰਨੀਆਂ, ਕਿਸੇ ਨੇ ਵੀ ਹੱਥ ਚੁੱਕਣੇ ਦੀ ਵੇਖ ਲਵ ਨਹੀਂ ਜੁਰਤ ਕਰੀ, ਕਾਸਦੀ ਹੈ ਜ਼ਿੰਦਗੀ ਤਰਕ ਜਿਵੜਾ ਜਦ ਅਣਖ ਮਰੀ, ਕਾਸਦੀ ਹੈ ਜ਼ਿੰਦਗੀ ਨੇ ਮੰਨਿਆ, ਕੈਦੜਾ ਬਣਾ ਕੇ ਜਾਲ ਮਾਰ, ਖਾਲਸਾ ਦੀਆਂ ਪੈਣਾ ਬੰਨਿਆ, ਕੈਦੜਾ ਬਣਾ ਕੇ ਜਾਲ ਮਾਰ, ਖਾਲਸਾ ਦੀਆਂ ਪੈਣਾ ਬੰਨਿਆ, ਮਾਪਿਆਂ ਦੇ ਦਰੋਂ ਨਾ ਬਾਹਰ ਜਿਹੜੀਆਂ ਨਿਕਲੀਆਂ ਕੱਲੀਆਂ, ਲਾਈਆਂ ਜਰਵਾਣਿਆਂ ਨੇ ਮੂਹਰੇ ਰੋਂਦੀਆਂ ਜਾਂਦੀਆਂ ਨਾ ਛੱਲੀਆਂ, ਲਾਈਆਂ ਜਰਵਾਣਿਆਂ ਨੇ ਮੂਹਰੇ ਰੋਂਦੀਆਂ ਜਾਂਦੀਆਂ ਨਾ ਛੱਲੀਆਂ, ਸੱਖਣੀਆਂ ਤਾਜ ਤੋਂ ਬਗੈਰ ਦੇਖ ਲੋ ਪੱਲੜੇ ਤੇ ਕੰਨੀਆਂ, ਕੈਦੜਾ ਬਣਾ ਕੇ ਜਾਲ ਮਾਰ, ਖਾਲਸਾ ਦੀਆਂ ਪੈਣਾ ਬੰਨੀਆਂ, ਕੈਦੜਾ ਬਣਾ ਕੇ ਜਾਲ ਮਾਰ, ਖਾਲਸਾ ਦੀਆਂ ਪੈਣਾ ਬੰਨੀਆਂ, ਬਾਬਾ ਤੇਰਾ ਕਿੱਥੇ ਆ ਪੰਥ ਖਾਲਸਾ, ਮੈਨੂੰ ਤਾਨਾ ਮਾਰਿਆ ਸੀਨੇ ਵਿੱਚ ਛੇਕ ਪੈ ਗਿਆ ਦਰਦ ਦਾ ਜਾਂਦਾ ਨੀ ਸਹਾਰਿਆ, ਸੀਨੇ ਵਿੱਚ ਛੇਕ ਪੈ ਗਿਆ ਦਰਦ ਦਾ ਜਾਂਦਾ ਨੀ ਸਹਾਰਿਆ, ਜਿਹੜੇ ਨੇ ਅਥਰੂ ਤਫਾਨ ਵੀ ਲਿਆ ਕੈਦੜਾ ਬਣਾ ਕੇ ਜਾਲ ਮਾਰ, ਖਾਲਸਾ ਦੀਆਂ ਪੈਣਾ ਬੰਨੀਆਂ, ਕੈਦੜਾ ਬਣਾ ਕੇ ਜਾਲ ਮਾਰ, ਖਾਲਸਾ ਦੀਆਂ ਪੈਣਾ ਬੰਨੀਆਂ। ਇੰਨੀ ਗੱਲ ਸੁਣ ਕੇ ਬਾਬੇ ਦੀ ਸਿੰਘਾਂ ਦੀਆਂ ਅੱਖਾਂ ਦੇ ਵਿੱਚੋਂ ਖੂਨ ਉਤਰਿਆ। ਸਿੰਘਾਂ ਨੇ ਸਤਿ ਸ੍ਰੀ ਅਕਾਲ ਦੇ ਜਕਾਰੇ ਛੱਡੇ ਤੇ ਸਾਰੇ ਸਿੰਘ ਸਰਦਾਰ ਜੱਸਾ ਸਿੰਘ ਰਾਮਗੜੀਏ ਦੇ ਉਦਾਲੇ ਇਕੱਠੇ ਹੋ ਗਏ ਕਿ ਜਥੇਦਾਰ ਸਾਨੂੰ ਕੀ ਹੁਕਮ ਦੇ ਰਹੇ ਹੈ। ਇਹ ਚਾਰ ਜਥੇ ਸਰਦਾਰ ਲਹਿਣਾ ਸਿੰਘ, ਸਰਦਾਰ ਸੋਭਾ ਸਿੰਘ ਤੇ ਸਰਦਾਰ ਬਘੇਲ ਸਿੰਘ ਸਰਦਾਰ ਜੱਸਾ ਸਿੰਘ ਰਾਮਗੜੀਏ ਦੀ ਕਮਾਨ ਦੇ ਹੇਠਾਂ ਕੰਮ ਕਰ ਰਹੇ ਸੀ। ਸਰਦਾਰ ਜੱਸਾ ਸਿੰਘ ਰਾਮਗੜੀਏ ਨੇ ਮਿਆਨ ਦੇ ਵਿੱਚੋਂ ਤਲਵਾਰ ਧੂਲੀ ਤੇ ਇੱਕ ਲਕੀਰ ਵਗਲ ਦਿੱਤੀ ਤੇ ਖਾਲਸੇ ਪੰਥ ਦੇ ਸਾਹਮਣੇ ਰੋਹ ਭਰੀ ਤਕਰੀਰ ਇਉਂ ਕਰਦਾ ਬਈ। ਜਗਵੀਰ ਸਿੰਘ ਜੋਗੀ ਜਲਾਲਾਬਾਦੀ, ਕਮਲਜੀਤ ਸਿੰਘ ਕੋਮਲ, ਰਜਿੰਦਰ ਸਿੰਘ ਰਾਜਨ ਤੇ ਗੁਰਬਖਸ਼ ਸਿੰਘ ਅਲਬੇਲੇ ਦਾ ਢਾਡੀ ਜਥਾ ਇਉਂ ਬਿਆਨ ਕਰਦਾ ਹੈ। ਸਵਾਲ ਹੈ
ਜੱਸਾ ਸਿੰਘ ਰਾਮਗੜੀਏ ਦੀ ਸਿੰਘਾਂ ਨੇ ਇੰਨੀ ਤਕਰੀਰ ਸੁਣੀ ਅਤੇ ਅਬਦਾਲੀ ਦਾ ਨਾਂ ਸੁਣ ਕੇ ਸਿੰਘਾਂ ਨੂੰ ਲੜਾਈ ਦਾ ਚਾਅ ਚੜ ਗਿਆ। ਘੋੜਿਆਂ ਦੇ ਉੱਤੇ ਸਿੰਘਾਂ ਨੇ ਕਾਠੀਆਂ ਪਾਈਆਂ ਅਤੇ ਇੱਕ ਪਰਉਪਕਾਰ ਕਰਨ ਚੱਲੇ। ਕਿਸੇ ਰੈਟਰ ਲਿਖਿਆ, ਕਹਿੰਦਾ ਰਹਿਣਾ ਸਦਾ ਮਜ਼ਲੂਮਾਂ ਦੀ ਢਾਲ ਬਣ ਕੇ, ਇਸ ਲਈ ਕਿਰਪਾਨ ਦਾ ਦਾਨ ਦਿੱਤਾ। ਉਹ ਡਰਦਾ ਰਹੇਗਾ ਕਾਲ ਵੀ ਤੁਸਾਂ ਕੋਲੋਂ, ਖੰਡੇ ਧਾਰ ਅੰਮ੍ਰਿਤ ਤੁਸੀਂ ਪਾਨ ਕੀਤਾ। ਇੱਕ ਰਾਈਟਰ ਨੇ ਕਿਹਾ, ਕਹਿੰਦਾ ਜ਼ੁਲਮ ਸਿਤਮ ਦੀਆਂ ਸੱਚਿਆ ਇਸ਼ਕ ਵਾਜਾ, ਓਏ ਤੇਗਾਂ ਖੁੰਡੀਆਂ ਕਰਨੀਆਂ ਜਾਣਦਾ ਏ, ਤਾਈਓ ਝੁਕਦਾ ਨਹੀਂ ਤੂੰ ਕਿਸੇ ਅੱਗੇ, ਸਿਰ ਤੇ ਰੰਬੀਆਂ ਜਰਨੀਆਂ ਜਾਣਦਾ ਏ, ਜੋਤਾਂ ਅਣਖ ਦੀਆਂ ਜਦੋਂ ਵੀ ਹੋਣ ਖਾਲੀ, ਪਾ ਕੇ ਚਰਬੀਆਂ ਭਰਨੀਆਂ ਜਾਣਦਾ ਏ, ਅਟਕ ਵਰਗੇ ਐਵੇਂ ਨਹੀਂ ਰਾਹ ਦਿੰਦੇ, ਤੂੰ ਖੂਨੀ ਨਦੀਆਂ ਤਰਨੀਆਂ ਜਾਣਦਾ ਏ। ਸਰਦਾਰਾਂ ਨੇ ਕੋੜਿਆਂ ਦੇ ਉੱਤੇ ਹੋ ਕੇ ਇਸ ਵਾਰ ਚਾਰਾਂ ਪਾਸਿਆਂ ਦੇ ਉੱਤੋਂ ਸਤਿ ਸ੍ਰੀ ਅਕਾਲ ਦੇ ਜਕਾਰੇ ਛੱਡਦੇ ਅਬਦਾਲੀ ਦੇ ਉੱਤੇ ਟੁੱਟ ਕੇ ਹੇ ਇਉਂ ਪੈਂਦੇ ਬਈ। Thank you.
हमला किया कि अब्दाली दियां फौजां नूं संभल दा मौका ही नहीं मिलिया। सिंघां ने बाढ़ी पा ली, अब्दाली अपनी जान बचा के जेलम पार हो गया। ते पक्कियां पकाइयां देगां सिंघां दे हाथ आ गईयां। सिंघां ने फेरियां कृपाना ते 16,000 लड़की छुड़ा के कट्ठियां ने भोजन छकिया। सरदार जस्सा सिंह रामगढ़िए ने सिंघां दी ड्यूटी ला दित्ती कि बीबियां नूं आपो अपने घर पहुँचाया जाए। तो सरदार जस्सा सिंह रामगढ़िया कुछ लड़कियों नूं घर छड़दा होया एक पंडतां दी लड़की उर्मला देवी नां दी कुड़ी नूं घर छड़न वास्ते गए। जदों सरदार छड़ के वह लड़की नूं वापस मुड़ लग्गिया, सरदार ने अपनी जेब दे विचों कढ़िया रुपया लड़की दे रख के तली दे उत्ते वापस मुड़िया, तां कुड़ी ने सरदार दे घोड़े दियां बागां फड़ लईआं ते अपने वालों सरदार दा नाम इउं पुछ दिया वई। मां जाए वर गया वे लाके तुर चलिए पछतावा, तेरा धन्यवाद करा मेरे को Thank you.
ਫਕੀਰਾਂ ਨੇ ਹਰਿਆਂਦਾ ਜਿੰਦ ਤਲੀ ਟਕਾ ਲਈਆ ਸਾਡੀ ਸੁਣ ਕੇ ਦਰਜ ਨਜੀਰਾ ਆਪਣਾ ਰੋ ਦੱਸ ਜਾਵੇ ਤੂੰ ਜਗ ਜੀਵੇ ਧਰਮੀ ਵੀਰਾ ਆਪਣਾ ਰੋ ਦੱਸ ਜਾਵੇ ਤੂੰ ਜਗ ਜੀਵੇ ਧਰਮੀ ਵੀਰਾ ਖਾਲਸੇ ਦਾ ਇਤਿਹਾਸ ਲਓ ਦਿਓ ਆ ਗਿਆ ਗੁਰਬਖਸ਼ ਸਿੰਘ ਅਲਬੇਲਾ ਪਿੰਡ ਬੁਰਜ ਰਾਜਗੜ੍ਹ ਜ਼ਿਲ੍ਹਾ ਬਠਿੰਡਾ ਜਗਵੀਰ ਸਿੰਘ ਜੋਗੀ ਜਲਾਲਾਬਾਦੀ ਕਮਲਜੀਤ ਸਿੰਘ ਕੋਮਲ ਤੇ ਰਜਿੰਦਰ ਸਿੰਘ ਰਾਜਨ ਬਿੱਲਾ ਆਪਣੇ ਜੱਥੇ ਸਮੇਤ ਖਿਮਾਂ ਦੇ ਜਾਜਕਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।